ਇੱਧਰ ਆਪਣੇ ਜਦੋਂ ਮੈਂ ਸਾਰਾ ਘਰ ਦੇਖਿਆ ਤਾਂ ਕਿਚਨ ਦੇ ਵਿੱਚ ਡੈੱਡ ਬੋਡੀਆਂ ਪਈਆਂ ਸੀਗੀਆਂ ਸਿਸਟਰ ਦੀ ਅਤੇ ਭਣੇਵੀ ਦੀ। ਅਤੇ ਉਦੋਂ ਬਾਅਦ ਫਿਰ ਮੈਂ ਆਪਣੇ ਨੂੰ ਜਿਹੜਾ ਮੇਰਾ ਛੋਟਾ ਭਣੇਵਾ ਵਾ ਉਹਨਾਂ ਨੂੰ ਪੁੱਛਿਆ ਵੀ ਉਹਦੇ ਬੱਚੇ ਨੇ ਛੋਟੇ ਨੇ ਫਿਰ ਇਹੀ ਬਿਆਨ ਦਿੱਤਾ ਕਿ ਮਤਲਬ ਪਾਪਾ ਆਏ ਸੀਗੇ ਘਰ ਅਤੇ ਉਹਨੇ ਵੀ ਮੰਮੀ ਨੂੰ ਵੀ ਅਤੇ ਸਿਸਟਰ ਨੂੰ ਵੀ ਦੀਦੀ ਨੂੰ ਵੀ ਕੁੱਟਿਆ ਵਾ। ਸਰ ਦੇ ਅਧੀਨ ਪੈਂਦੇ ਬਾਬਾ ਬਕਾਲਾ ਸਾਹਿਬ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦ ਇੱਕ ਘਰ ਵਿੱਚ ਮਾਂ ਅਤੇ ਧੀ ਦੀਆਂ ਮ੍ਰਿਤਕ ਦੇਹਾਂ ਮਿਲੀਆਂ। ਮ੍ਰਿਤਕ ਔਰਤ ਦੇ ਭਰਾ ਵੱਲੋਂ ਆਪਣੇ ਜੇਜੇ 'ਤੇ ਹੀ ਕਤਲ ਕਰਨ ਦੇ ਦੋਸ਼ ਲਾਏ ਗਏ ਨੇ। ਸੂਚਨਾ ਮਿਲਦੇ ਹੀ ਪੁਲਿਸ ਮੌਕੇ 'ਤੇ ਪਹੁੰਚ ਗਈ ਹੈ ਜਿਨ੍ਹਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਮ੍ਰਿਤਕ ਔਰਤ ਦੇ ਭਰਾ ਦਾ ਕਹਿਣਾ ਸੀ ਕਿ ਦਰਵਾਜ਼ਾ ਖੜਕਾਉਣ 'ਤੇ ਜਦ ਕਿਸੇ ਨੇ ਦਰਵਾਜ਼ਾ ਨਾ ਖੋਲ੍ਹਿਆ ਤਾਂ ਉਹ ਕੰਧ ਟੱਪ ਕੇ ਅੰਦਰ ਗਿਆ ਤਾਂ ਅੰਦਰ ਦਾ ਮੰਜ਼ਰ ਵੇਖ ਕੇ ਉਸਦੇ ਹੋਸ਼ ਉੜ ਗਏ। ਉਸਦੀ ਭੈਣ ਅਤੇ ਪ੍ਰੇਮੀ ਦੀਆਂ ਮ੍ਰਿਤਕ ਦੇਹਾਂ ਰਸੋਈ ਵਿੱਚ ਪਈਆਂ ਸਨ। ਮਸਲਾ ਭਾਅ ਜੀ ਮੇਰੇ ਸਿਸਟਰ ਸੀਗੇ ਸਰਨਜੀਤ ਕੌਰ ਅਤੇ ਉਹਨਾਂ ਦਾ ਜਿਹੜੇ ਹਸਬੈਂਡ ਸੀਗੇ ਹਰਜਿੰਦਰ ਸਿੰਘ ਅਤੇ ਮੈਂ ਆਪਣੇ ਭਾਅ ਜੀ ਦਿਵਾਲੀ ਤੋਂ ਦਿਵਾਲੀ ਵਾਲੇ ਦਿਨ ਸਾਡੀ ਸਿਸਟਰ ਨਾਲ ਗੱਲ ਹੋਈ ਸੀਗੀ ਸ਼ਾਮ ਨੂੰ ਤਕਰੀਬਨ 8 ਵਜੇ ਮੰਮੀ ਉਹਨਾਂ ਦੀ ਗੱਲ ਹੋਈ ਅਤੇ ਉਸ ਤੋਂ ਬਾਅਦ ਭਾਅ ਜੀ ਗੱਲ ਨਹੀਂ ਹੋਈ ਸਾਡੀ ਸ਼ੁੱਕਰਵਾਰ ਨੂੰ ਕੋਈ ਗੱਲ ਨਹੀਂ ਹੋਈ ਸ਼ੁੱਕਰਵਾਰ ਦੀ ਰਾਤ ਨੂੰ ਵੀ ਕੋਈ ਗੱਲ ਨਹੀਂ ਹੋਈ ਅਤੇ ਸ਼ਨੀਵਾਰ ਫਿਰ ਮੈਂ ਸਵੇਰੇ ਆਇਆ ਵਾਂ ਇੱਥੇ ਬਾਬਾ ਬਕਾਲਾ ਸਾਹਿਬ ਸਿਸਟਰ ਦੇ ਘਰ ਇੱਥੇ ਮੈਂ ਆਣ ਕੇ ਦਰਵਾਜ਼ਾ ਆਪਣਾ ਅੰਦਰੋਂ ਲੌਕ ਸੀਗਾ ਮੈਂ ਖੜਕਾਇਆ ਵਾ ਮਤਲਬ ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਅਤੇ ਦਰਵਾਜ਼ਾ ਨਹੀਂ ਖੋਲ੍ਹਿਆ ਅਤੇ ਬਾਅਦ 'ਚ ਮੈਂ ਆਪਣਾ ਅੰਦਰ ਗਿਆ ਵਾਂ ਕੰਧ ਟੱਪ ਕੇ ਅੰਦਰ ਗਿਆ ਵਾਂ ਅਤੇ ਅੰਦਰ ਜਦੋਂ ਮੈਂ ਗਿਆ ਅੰਦਰਲੇ ਸਾਰੇ ਦਰਵਾਜ਼ੇ ਖੁੱਲ੍ਹੇ ਪਏ ਸੀਗੇ ਅਤੇ ਉਦੋਂ ਬਾਅਦ ਫਿਰ ਮੈਂ ਦੇਖਿਆ ਅੰਦਰ ਬੱਚਾ ਸੀ ਛੋਟਾ 4 ਸਾਲ ਦਾ ਭਣੇਵਾ ਮੇਰਾ ਉਹ ਸੀਗਾ ਮਤਲਬ ਬੈੱਡ 'ਤੇ ਲੰਮੇ ਪਿਆ ਹੋਇਆ ਸੀਗਾ ਅਤੇ ਇੱਧਰ ਆਪਣੇ ਜਦੋਂ ਮੈਂ ਸਾਰਾ ਘਰ ਦੇਖਿਆ ਤਾਂ ਕਿਚਨ ਦੇ ਵਿੱਚ ਡੈੱਡ ਬੋਡੀਆਂ ਪਈਆਂ ਸੀਗੀਆਂ ਸਿਸਟਰ ਦੀ ਅਤੇ ਭਣੇਵੀ ਦੀ। ਅਤੇ ਉਦੋਂ ਬਾਅਦ ਫਿਰ ਮੈਂ ਆਪਣੇ ਨੂੰ ਜਿਹੜਾ ਮੇਰਾ ਛੋਟਾ ਭਣੇਵਾ ਵਾ ਉਹਨਾਂ ਨੂੰ ਪੁੱਛਿਆ ਵੀ ਮਤਲਬ ਕੀ ਗੱਲਬਾਤ ਹੋਈ ਬੱਚਾ ਛੋਟਾ ਵੀ ਇਹਨਾਂ ਨੂੰ ਵੀ ਕਿੰਨੇ ਕੁੱਟਿਆ ਮਾਰਿਆ ਵਾ ਅਤੇ ਉਹਦੇ ਬੱਚੇ ਨੇ ਛੋਟੇ ਨੇ ਫਿਰ ਇਹੀ ਬਿਆਨ ਦਿੱਤਾ ਕਿ ਮਤਲਬ ਪਾਪਾ ਆਏ ਸੀਗੇ ਘਰ ਅਤੇ ਉਹਨੇ ਵੀ ਮੰਮੀ ਨੂੰ ਵੀ ਅਤੇ ਸਿਸਟਰ ਨੂੰ ਵੀ ਦੀਦੀ ਨੂੰ ਵੀ ਕੁੱਟਿਆ ਵਾ। ਅਤੇ ਉਦੋਂ ਬਾਅਦ ਫਿਰ ਮੈਂ ਕੌਲ ਕੀਤੀ ਆਪਣੇ ਘਰ ਮਦਰ ਹੋਣਾ ਨੂੰ ਕੌਲ ਕੀਤੀ ਮਦਰ ਹੋਣਾ ਨੂੰ ਫਿਰ ਜਿਹੜੇ ਆਪਣੇ ਇਹਨਾਂ ਦੇ ਹੈਗੇ ਆ ਸਿਸਟਰ ਦਾ ਜਿਹੜਾ ਜੇਠ ਆ ਇਹਨਾਂ ਨੂੰ ਵੀ ਕੌਲ ਕੀਤੀ ਆ ਉਹ ਆਏ ਆ ਇੱਧਰੋਂ ਫਿਰ ਘਰੋਂ ਵੀ ਸਾਰੇ ਆਏ ਆ ਅਤੇ ਆਪਣੇ ਜਿੰਨੇ ਵੀ ਮੇਰੇ ਹੈਗੇ ਸੀ ਨਜ਼ਦੀਕੀ ਰਿਸ਼ਤੇਦਾਰ ਸਾਰਿਆਂ ਨੂੰ ਬੁਲਾਇਆ ਗਿਆ ਇੱਥੇ ਵੀ ਆਪਾਂ ਬਾਬਾ ਬਕਾਲਾ ਜਿਹੜੀ ਆਪਣੇ ਚੌਂਕੀ ਆ ਇੱਥੇ ਆਪਾਂ FRI ਜਿਹੜੀ ਦਰਜ ਕਰਵਾਈ ਆ ਅਤੇ ਆਪਣੇ ਗਏ ਆਪਣੇ ਇੱਥੋਂ ਮੁਲਾਜ਼ਮ ਅਤੇ ਉਹਨਾਂ ਨੇ ਜਾ ਕੇ ਕਾਰਵਾਈ ਜਿਹੜੀ ਆ ਉਹ ਮੌਕੇ 'ਤੇ ਜੋ ਵੀ ਹੈਗਾ ਉਹ ਸਾਰਾ ਕੁਝ ਦੇਖਿਆ ਵਾ। ਡੈੱਡ ਬੋਡੀਆਂ ਸਰ ਇੱਥੇ ਭਾਅ ਜੀ ਆਪਣੇ ਹੈਗੀਆਂ ਵਾ ਡੈੱਡ ਹਾਊਸ ਦੇ ਵਿੱਚ ਲੱਗੀਆਂ ਹੋਈਆਂ ਨੇ ਪੋਸਟਮਾਰਟਮ ਜਿਹੜਾ FRI ਦਾ ਕਰਕੇ ਪੋਸਟਮਾਰਟਮ ਜਿਹੜਾ ਰੁਕਿਆ ਵਾ ਉਹ ਹੋਊਗਾ ਅਤੇ ਫਿਰ ਡੈੱਡ ਬੋਡੀਆਂ ਜਿਹੜੀਆਂ ਆਪਣੇ ਹਵਾਲੇ ਕਰ। ਭਾਅ ਜੀ ਅਣਬਣ ਇਹ ਸੀ ਕਿ ਕਾਫੀ ਸਾਲਾਂ ਤੋਂ ਜਿਹੜੀ ਅਣਬਣ ਚੱਲਦੀ ਸੀ ਕਿ ਆਪਣੇ ਜਿਹੜਾ ਸਾਡਾ ਮਤਲਬ ਜੀਜਾ ਸੀਗਾ ਹਰਜਿੰਦਰ ਸਿੰਘ ਫੌਜੀ ਅਤੇ ਇਹਨਾਂ ਦੇ ਨਾਲ ਨਾ ਕਿਸੇ ਆਪਣੇ ਲੇਡੀਜ਼ ਦੇ ਬਾਹਰ ਨਜਾਇਜ਼ ਸੰਬੰਧ ਸੀਗੇ ਉਹ ਇਸੇ ਚੱਕਰ ਦੇ ਵਿੱਚ ਆਪਣਾ ਜਿਹੜਾ ਇਹੀ ਅਣਬਣ ਚੱਲਦੀ ਸੀਗੀ ਆਪਣੇ ਕੁੱਟਮਾਰ ਕਰਦੇ ਸੀਗੇ ਸਿਸਟਰ ਦੇ ਨਾਲ ਪ੍ਰਸ਼ਾਸਨ ਕੋਲੋਂ ਭਾਅ ਜੀ ਇਹੀ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਵਾ ਦੋ ਕਤਲ ਹੋਏ ਆ ਇਹ ਮੈਂ ਇਨਸਾਫ਼ ਦੀ ਮੰਗ ਕਰਦਾ। ਇਹ ਬਾਬਾ ਬਕਾਲਾ ਸਾਹਿਬ ਇੱਕ ਵਾਰ ਵਾਰ ਘਰ ਹੈ ਜੋ ਕਿ ਰਜਿੰਦਰ ਸਿੰਘ ਦਾ ਘਰ ਹੈ ਜੋ ਕਿ ਫੌਜ ਵਿੱਚ ਨੌਕਰੀ ਕਰਦਾ ਅਤੇ ਸਾਨੂੰ ਪ੍ਰਭਜੀਤ ਸਿੰਘ ਵਾਸੀ ਸ਼ਾਹਪੁਰ ਨੇ ਸਵੇਰੇ ਸਾਨੂੰ ਪੁਲਿਸ ਨੂੰ ਇਨਫੋਰਮ ਕੀਤਾ ਕਿ ਉਸਦੀ ਭੈਣ ਅਤੇ ਉਸਦੀ ਭਾਣਜੀ ਦੀਆਂ ਜਿਹੜੀਆਂ ਡੈੱਡ ਬੋਡੀਆਂ ਉਹ ਕਿਚਨ ਦੇ ਵਿੱਚ ਪਈਆਂ ਜਿਸ 'ਤੇ ਮੈਂ ਮੇਰੇ SHO ਹਰਜੀਤ ਸਿੰਘ ਖਹਿਰਾ ਅਤੇ ਚੌਂਕੀ ਇੰਚਾਰਜ ਬਾਬਾ ਬਕਾਲਾ ਪਰਮਜੀਤ ਸਿੰਘ ਅਸੀਂ ਮੌਕੇ 'ਤੇ ਪੁੱਜੇ ਹਾਂ ਅਤੇ ਜਾ ਕੇ ਆਪਣਾ ਵਿਦ ਲੇਡੀ ਕੌਂਸਟੇਬਲ ਅਸੀਂ ਗਏ ਹਾਂ ਜਾ ਕੇ ਜਿਹੜੀਆਂ ਡੈੱਡ ਬੋਡੀਜ਼ ਦਾ ਮੁਆਇਨਾ ਕੀਤਾ ਅਤੇ ਉੱਥੇ ਹੀ ਸਾਨੂੰ ਇੱਕ 4 ਸਾਲ ਦਾ ਬੱਚਾ ਜੋ ਕਿ ਰਜਿੰਦਰ ਸਿੰਘ ਦਾ ਬੇਟਾ ਆ ਉਹ ਮਿਲਿਆ ਉਹਨੇ ਦੱਸਿਆ ਕਿ ਮੇਰਾ ਜਿਹੜਾ ਬਾਪ ਰਜਿੰਦਰ ਸਿੰਘ ਉਹ ਰਾਤ ਨੂੰ ਕੰਧ ਟੱਪ ਕੇ ਘਰ ਆਇਆ ਅਤੇ ਉਸਨੇ ਮੇਰੀ ਮਾਂ ਸ਼ਰਨਜੀਤ ਕੌਰ ਜਿਸ ਦੀ ਉਮਰ 35 ਸਾਲ ਹੈ ਅਤੇ ਉਸਦੀ ਲੜਕੀ ਰਾਜਲੀਨ ਕੌਰ ਜਿਸ ਦੀ ਉਮਰ 7 ਸਾਲ ਹੈ ਉਹਨਾਂ ਨੂੰ ਕਾਫੀ ਕੁੱਟਿਆ ਮਾਰਿਆ ਜੋ ਕਿ ਜਿਹੜਾ ਇਹ ਮੌਤ ਦਾ ਕਾਰਨ ਕੁੱਟ ਮਾਰਨ ਦਾ ਪ੍ਰਤੀਕ ਹੁੰਦਾ ਹੈ ਜੋ ਅਸੀਂ ਪਰਚਾ ਨੰਬਰ 265 ਅੰਡਰ ਸੈਕਸ਼ਨ 302 ਮੁਕੱਦਮਾ ਦਰਜ ਕਰਕੇ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ ਹੈ ਅਤੇ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਉਣਗੇ ਉਸ ਅਨੁਸਾਰ ਬਣਦੀ ਕਾਰਵਾਈ ਕੀਤਾ ਔਰ ਕਹਿ ਸਕਦੇ ਹਾਂ ਕਿ ਲਾਸ਼ਾਂ ਜਿਹੜੀਆਂ ਕਹਿੰਦੇ 2 ਦਿਨ ਪਈਆਂ ਰਹੀਆਂ ਕੋਈ ਇਹੋ ਜਿਹਾ ਮਾਮਲਾ ਹੈਗਾ ਜਿਹੜਾ
ਦੋ ਦਿਨ ਡੈੱਡ ਬੋਡੀ ਰਹਿਣ ਦਾ ਜਿਹੜਾ ਇਨਵੈਸਟੀਗੇਸ਼ਨ ਆ ਉਹਦੇ ਸੰਬੰਧ ਵਿੱਚ ਵੀ ਸਾਡੀ ਕਾਰਵਾਈ ਚੱਲ ਰਹੀ ਹੈ ਅਤੇ ਜਿਹੜੀਆਂ ਡੈੱਡ ਬੋਡੀਜ਼ ਆ ਅਸੀਂ ਉਹਨੂੰ ਪੋਸਟਮਾਰਟਮ ਲਈ ਭੇਜ ਦਿੱਤਾ। ਅੱਜ ਅਸੀਂ ਪੋਸਟਮਾਰਟਮ ਕਰਵਾ ਕੇ ਜਿਹੜੀਆਂ ਡੈੱਡ ਬੋਡੀਜ਼ ਉਹ ਵਾਰਸਾਂ ਦੇ ਹਵਾਲੇ ਕਰ ਦੇਣੀਆਂ ਅਤੇ ਸਾਡੀ ਜਿਹੜੀ ਮੁਕੱਦਮਾ ਦਰਜ ਹੋ ਗਿਆ ਜਿਹੜਾ ਮੁਕੱਦਮਾ ਬਾਈ ਨੇਮ ਪ੍ਰਭਜੀਤ ਵੱਲੋਂ ਦਰਜ ਕਰਵਾਇਆ ਗਿਆ ਜੋ ਕਿ ਰਜਿੰਦਰ ਸਿੰਘ ਫੌਜੀ ਦੇ ਖਿਲਾਫ਼ ਦਰਜ ਕੀਤਾ ਗਿਆ ਜਿਸ ਦੇ ਸੰਬੰਧ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਪਰਚਾ ਦਰਜ ਕੀਤਾ ਗਿਆ ਅਤੇ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਸਾਨੂੰ ਤੱਥ ਸਾਹਮਣੇ ਆਉਣਗੇ ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।